बार फिर थोड़ा स्वागत है। मैं थोड़ी दोस्त ते होस्ट पिंकी चौधरी ते हुण थोड़े नाल रूबरू करवाण जा रही हां शिकारियां दा दुश्मन। सही कहा ना जी? मैं जी बिल्कुल जी। बड़े शांत बैठे अज है, स्क्रीन ते ऐसी बड़क वाली आवाज ते अज सामने वेख लो किन्ने शांत बैठे है। नहीं नहीं पता इदा नहीं, मैं एक्चुअली चाह पी रहा हां। मान लेने चाह पीनी नहीं, वेखो ठंड सानू भी लगदी फिर। हाय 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 तुसी कल्ले कल्ले चाह पी जाने हो तो बस 10 सेकंड लेट होगी। चलो कोई गल नहीं, हुण तुसी पी लो, बाद च वारी मैं ला लेनी है। चल ठीक है, क्यों दी रहा। सो शिकारी आ रही है, पहला तो ओदे लई बहुत बहुत वधाई, तुहानू ते नवे साल दी बहुत बहुत वधाई। मेहरबानी, क्यों दी रहा। मेरे वल्लों भी सारे दर्शकां नू बहुत सारा प्यार सत्कार मोहब्बत आ जी, ओदे वास्ते रहो, तुहानू नवा साल मुबारक जी। सो शिकारियां दा दुश्मन बनन दी कल्ले ही बंदे ने किवें ठान ली, ओ सामने तीन बंदे ने सोचया नहीं एक वार भी? प्रिंसे दा हुक्म, चौपाल दी पेशकश ते और गुगू गिलबाई जी होना दा साथ, तीन दिग्गज बंदियां दा सामना जी, फिर हिम्मत करी ले नहीं कि मैं कल्ला ही बहुत हैगा। नहीं, मेरे नाल सारा पंजाब है, मैं कल्ला कासे जोगा भी नहीं। मेरे गुरु की कृपा, मेरे मालक की सच्चे पातशाह की, तो सारे पंजाबी मेरे नाल ने, इस करके मैं फिर जूझ गया उन्होंने खिलाफ। मैं हो जाओ कोई गल नहीं। बड़े सुरमे पाए हैं अखों के, वड्डी वड्डी स्क्रीन ते सुरमे पाए, बाली शालियां पाइया, मतलब यह गेटअप किवें आया माइंड के यार मैं भी यह गेटअप के आ सकता? प्रिंसे का कमाल है, प्रिंस कमलजीत ने साडे राइटर ने सोचा तो करके देख रहा फिर जी। ओके, सो शिकारी दे विच हुण की डिफरेंट देखण नूं मिलेगा? नवे साल दे मौके ते आ ता गई है वेब सीरीज, चौपाल ते आ गई, बट की डिफरेंट वेखण नूं मिलेगा दर्शकां नूं इहदे विच? हॉबी ता लिया, ओह ता देख ही रिहा स्क्रीन ते, दूर होण दा ही देख रिहा है। शिकारी 1 सुपर हिट रही है जी, चौपाल और पंजाबी दर्शक वधाई दे पात्र ने। नवी पार्ट 2 बणिया, उहदा नवा सीजन बणिया, तीनों शिकारी उन्होंने सामने मैनू लिया के खड़ा किया, दिग्गज लोग तिने ते कोशिश की आ चंगा काम करन दी, किन्ना कामयाब होया 13 तरीक नू सवेरे 11 बजे पता लग जाएगा जी। सो ग्रे शेड की जेकर मैं गल करा, क्योंकि जिन्ना कि असीं ट्रेलर वेख्या उत्थे डिफाइन नहीं कर पा रहे कि कौन ग्रे शेड है ते कौन हीरो है इस फिल्म दे विच, वैब सीरीज दे विच, बट तुहानू की लगदा कि यह सारे ही इक्को ही फ्रेम दे विच कट्ठे किरदार इन्ने लैके आना, स्क्रीन प्रेजेंस इन्नी सॉलिड बनाना, मतलब जे तुसीं आपदा है रोल ना करदे तां तुहानू इन्हां दे विचों किहड़ा रोल तुसीं पिक करदे, होर बाकी किरदार भी इन्ने वधिया ने? नहीं, ओह जिहड़े गुगू बाई जी ने कीता या आशीष दुग्गल जी ने या चहल साहब ने सुखी भाई ने, उन्होंने वो मेरा ख्याल वो सही कास्ट है। हर फिल्म की कामयाबी का एक वड्डा कारण होंगे सही कास्ट करना, सो ये बिल्कुल सही कास्ट हुए हुए ने, ये किरदार यही प्ले कर सकते जी। सो मैनू महाशिकारी का किरदार मिलया, वो मैनू हले तक तो यही लगता कि मैं ही कर सकता सी, बाकी हूँ होर कौन कौन कर सकता, ये दर्शक दस सकते हैं देख के 13 जनवरी नूं सवेरे 11 बजे फिर पता लग जूगा। जे तुसी महाशिकारी हो तो तुहाडे माइंड दे विच वी तां कोई महाशिकारी होना ही है, उह कौन है? सारी महाशिकारी ने बाबिओ, सारिआं तों डर लगदा कि शरीफ ही कोई नहीं दिखदा वे अजकल ते, शरीफ ही कोई नहीं, सारे पंजाबी जिवें कहिंदे ने खड़प्पे सप्प ने मत्थे नूं आउंदे ने। जे किट्टा करना उहदे लई खेड़ है ना, तां बंदे मारना बनाउणा आपणे लई वी खेड़ है। इक वारी पता तां लगे किहड़ी खड्ड च लुकिआ है, ਉਹ ਕੋਠੜੀ ਦੀਆਂ ਕੰਧਾਂ ਹਰ ਆਉਣ ਵਾਲੇ ਨਵੇਂ ਕੈਦੀ ਨੂੰ ਦੱਸਿਆ ਕਰਨਗੀਆਂ। ਇੱਥੇ ਸ਼ਿਕਾਰੀਆਂ ਦਾ ਦੁਸ਼ਮਣ ਰਹਿ ਕੇ ਗਿਆ, ਇੱਕੋ ਹੀ ਸੁਪਨਾ ਹੋਣਾ, ਉਹਨਾਂ ਦੀਆਂ ਲਾਸ਼ਾਂ 'ਤੇ ਭੰਗੜਾ ਪੈਂਦਾ ਹੈ। ਬਿਲਕੁਲ ਸਹੀ ਕਿਹਾ। ਤੋ ਡੰਗ ਮਾਰ ਨੂੰ ਫਿਰਦੇ ਨੇ ਸਾਰੇ ਜੀ, ਸੋ ਬਸ ਆਪਦਾ ਕੰਮ ਕਰਕੇ ਨਿਕਲ ਜਾਓ ਇਹਨਾਂ ਤੋਂ ਬਚ ਕੇ ਜੀ। ਸੋ ਅੱਜ ਕੱਲ੍ਹ ਦੀ ਜੇਕਰ ਯੰਗ ਜਨਰੇਸ਼ਨ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਇਹ ਰੋਬ ਜਿਵੇਂ ਹੁਣ ਸਕਰੀਨ ਪ੍ਰੈਜੈਂਸ ਹੈ ਤੁਹਾਡੀ ਸਾਰਿਆਂ ਦੀ, ਜਿਵੇਂ ਇੱਕ ਇੱਕ ਅਦਾਕਾਰ ਆਉਂਦਾ ਹੈ ਸਕਰੀਨ ਪ੍ਰੈਜੈਂਸ, ਗੂਜ਼ਬੰਬ ਆਉਂਦੇ ਆ, ਇੱਕ ਇੱਕ ਡਾਇਲੋਗ ਬਹੁਤ ਇੰਨੀ ਹੈਵੀ ਆਵਾਜ਼, ਇੱਕ ਵੇਰੀਏਸ਼ਨ ਹੋਣਾ, ਬਟ ਅੱਜ ਕੱਲ੍ਹ ਦੀ ਕਲਾਕਾਰਾਂ ਦੇ ਵਿੱਚ ਇਹ ਚੀਜ਼ਾਂ ਮਿਸਿੰਗ ਹੈ, ਸੋ ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਨਹੀਂ ਮਿਸਿੰਗ ਨਹੀਂ ਹੈ, ਜਿਹੜੇ ਅੱਜ ਕੱਲ੍ਹ ਜਿੰਨੇ ਵੀ ਆਰਟਿਸਟ ਨੇ ਹੀਰੋ ਨੇ ਇਸਟੈਬਲਿਸ਼ਡ ਜੀ, ਉਹਨਾਂ ਨੇ ਇੱਦਾਂ ਦੇ ਐਕਸਪੈਰੀਮੈਂਟਸ ਕੀਤੇ ਨਹੀਂ। ਗਿੱਪੀ ਬਾਈ ਨੇ ਕੀਤੇ ਵਾਰਨਿੰਗ ਦੇ ਵਿੱਚ, ਕੀਤਾ ਜ਼ਿਲ੍ਹਾ ਸੰਗਰੂਰ 'ਚ, ਕੀਤਾ ਡਾਕਾ 'ਚ, ਕੀਤਾ ਹੋਰ ਵੀ ਇੱਕ ਦੋ ਫਿਲਮਾਂ 'ਚ ਕੀਤਾ ਉਹਨੇ, ਅਤੇ ਉਹ ਕਾਮਯਾਬ ਰਿਹਾ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਨਵੇਂ ਮੁੰਡੇ ਕੁੜੀਆਂ ਦੀ,
ਤਾਂ ਕਈ ਵਾਰ ਐਸੇ ਜਵਾਕ ਮਿਲਦੇ ਨੇ, ਐਸੇ ਧੀਆਂ ਪੁੱਤ ਮਿਲਦੇ ਨੇ, ਵਾਹ ਕਮਾਲ ਕਲਾ ਉਹਨਾਂ 'ਚ ਭਰੀ ਪਈ ਆ ਕੁੱਟ ਕੁੱਟ ਕੇ, ਬਸ ਉਹਨਾਂ ਨੂੰ ਇੱਕ ਸਹੀ ਮੌਕਾ ਮਿਲਣ ਦੀ ਲੋੜ ਹੈ, ਜ਼ਰੂਰਤ ਹੈ। ਮੈਂ ਨਾਮ ਵੀ ਭੁੱਲ ਗਿਆ ਅਤੇ ਵੈਬ ਸੀਰੀਜ਼ ਦਾ, ਇੱਕ ਮੈਨੂੰ ਇੱਕ ਦਿਨ ਦੇ ਕੰਮ ਵਾਸਤੇ ਬੁਲਾਇਆ ਗਿਆ, ਕੋਈ ਮਿੱਤਰ ਪਿਆਰਾ ਸੀ, ਉਹਨੇ ਮੈਨੂੰ ਕਹਿਤਾ ਕਿ ਆਉਣਾ, ਮੈਂ ਚਲਾ ਗਿਆ। ਉੱਥੇ ਇੱਕ ਕੁੜੀ ਨੇ ਮੇਰੇ ਨਾਲ ਰੋਲ ਕੀਤਾ, ਮੈਂ ਉਹਨੂੰ ਗਲ ਤੋਂ ਫੜਦਾ, ਉਹ ਕਿਆ ਕਮਾਲ ਐਕਟਰਸ, ਸਾਰਾ ਕਿ ਉਹ ਨੈਗੇਟਿਵ ਸੀਗਾ ਉਹਦਾ, ਕਿਆ ਕਮਾਲ ਐਕਟਰਸ, ਕਿਆ ਕਮਾਲ ਐਕਟਿੰਗ ਕੀਤੀ ਉਹਨੇ, ਇੱਕ ਸੀਨ ਕੀਤਾ। ਸੋ ਇੱਦਾਂ ਦੇ ਬਹੁਤ ਆਰਟਿਸਟਸ ਨੂੰ ਮੈਂ ਮਿਲਿਆ ਜਿਹੜੇ ਬਾ ਕਮਾਲ ਐਕਟਰ ਨੇ, ਉਹਨਾਂ ਨੂੰ ਮੌਕਾ ਮਿਲਣ ਦੀ ਜ਼ਰੂਰਤ ਹੈ। ਸੋ ਨਹੀਂ, ਐਸਾ ਕੁਛ ਨਹੀਂ ਹੈ ਕਿ ਉਹ ਨਹੀਂ ਹੈ ਕਿ ਮੇਰੀ ਵਰਗੀ ਆਵਾਜ਼ ਦਮਦਾਰ ਜਾਂ ਡਾਇਲੋਗ ਡਿਲੀਵਰੀ ਨਹੀਂ ਹੈ ਜਾਂ ਔਰਾ ਨਹੀਂ ਹੈ, ਬੜਾ ਸਭ ਕੁਛ ਹੈ, ਸਭ ਕੁਛ ਹੈ, ਕਦੇ ਕੁਛ ਖਤਮ ਨਹੀਂ ਹੋਇਆ। ਤੋ ਰੱਬ ਮਿਹਰ ਕਰੇ ਉਹਨਾਂ ਨੂੰ ਛੇਤੀ ਮੌਕਾ ਮਿਲੇ, ਜਿਹੜੇ ਕਲਾ ਦੇ ਨਾਲ ਭਰੇ ਪਏ ਨੇ, ਭਰਪੂਰ ਨੇ, ਸਿੱਖ ਕੇ ਆਏ ਨੇ, ਉਹਨਾਂ 'ਤੇ ਰੱਬ ਮਿਹਰ ਕਰੇ, ਉਹਨਾਂ ਨੂੰ ਛੇਤੀ ਕੰਮ ਮਿਲੇ। ਰੀਸੈਂਟਲੀ ਤੁਸੀਂ ਕਿਸੇ ਦਾ ਕੋਈ ਐਸਾ ਕੰਮ ਦੇਖਿਆ ਹੋਵੇ, ਕਿਰਦਾਰ ਦੇਖਿਆ ਹੋਵੇ ਜਿਹਦੇ ਤੁਹਾਡੇ 'ਤੇ ਇੰਪੈਕਟ ਆਇਆ ਹੋਵੇ, ਅਤੇ ਤੁਸੀਂ ਸੋਚਿਆ ਹੋਵੇ ਕਿ ਯਾਰ ਇਹ ਚੀਜ਼ ਮੇਰੇ ਵੱਲੋਂ ਮਿਸਿੰਗ ਆ, ਮੈਂ ਕਰਨਾ ਚਾਹੁੰਦਾ ਹਾਂ? ਮੈਂ ਜਿੰਨਾ ਵੀ ਪੰਜਾਬੀ ਇੰਡਸਟਰੀ 'ਚ ਕੰਮ ਕੀਤਾ, ਮੈਨੂੰ ਇੱਕ ਕੰਪਲੀਮੈਂਟ ਮਿਲਦਾ ਕਿ ਤੂੰ ਬੜਾ ਨੈਚੁਰਲ ਹੈ, ਕਿਉਂਕਿ ਮੇਰਾ ਸਰਕਲ ਹੈ ਜਿਹੜਾ ਉਹ ਬਹੁਤ ਵੱਡਾ। ਜਦੋਂ ਵੀ ਮੈਂ ਕੋਈ ਕੰਮ ਕਰਦਾ ਤਾਂ ਮੈਂ ਇੱਕ ਐਕਟਰ ਨਹੀਂ ਫੜਦਾ, ਮੈਂ ਇੱਕ ਕਰੈਕਟਰ ਫੜਦਾ ਕਿ ਫਲਾਣਾ ਬੰਦਾ ਯਾਰ ਇੱਦਾਂ ਦਾ, ਉਹਦੀ ਰੀਸ ਕਰਦਾ, ਜੋ ਉਹ ਆਮ ਜ਼ਿੰਦਗੀ 'ਚ ਕਰਦਾ ਸੀ ਮੈਂ ਉਹਦੀ ਰੀਸ ਕਰਦਾ। ਹੋਰ ਵੀ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਰੀਸ ਕਰਦੇ ਨੇ, ਮੈਨੂੰ ਪਤਾ ਨੇ ਕਿ ਉਹਨੇ ਫਲਾਣੇ ਬੰਦੇ ਦੀ ਰੀਸ ਕੀਤੀ, ਉਹਨੇ ਫਲਾਣੇ ਦੀ ਕੀਤੀ ਹੈ। ਸੋ ਪਰ ਮੈਂ ਉਹਨਾਂ ਨੂੰ ਆਮ ਲੋਕ, ਉਹ ਐਕਟਰ ਨਹੀਂ ਹੈ ਜਿਹਨਾਂ ਨੂੰ ਮੈਂ ਕਾਪੀ ਕਰਦਾ, ਉਹ ਐਕਟਰ ਨਹੀਂ ਹੈ, ਉਹ ਆਮ ਜ਼ਿੰਦਗੀ 'ਚ ਇੱਕ ਥਾਣੇਦਾਰ ਦਾ ਰੋਲ ਕਰਨਾ, ਕਰਪਟ ਥਾਣੇਦਾਰ ਦਾ, ਮੈਂ ਇੱਕ ਕਰਪਟ ਥਾਣੇਦਾਰ ਨੂੰ ਜਾਣਦਾ, ਇੱਕ ਨੋਟੀ ਜਿਹਾ ਡੀ ਐੱਸ ਪੀ ਮੈਂ ਉਹਨੂੰ ਜਾਣਦਾ, ਇੱਕ ਖੂਬਸੂਰਤ ਵੱਡੇ ਔਰੇ ਵਾਲਾ ਡੀ ਆਈ ਜੀ ਆਈ ਜੀ ਬੰਦੇ ਨੂੰ ਮੈਂ ਜਾਣਦਾ, ਅਤੇ ਇੱਕ ਘੈਂਟ ਸਰਪੰਚ ਪਿੰਡ ਦਾ ਮੋਹਤਬਰ ਉਹਨੂੰ ਮੈਂ ਜਾਣਦਾ। ਸੋ ਉੱਦਾਂ ਦੇ ਬੰਦਿਆਂ ਨੂੰ ਫੜ ਲੈਂਦਾ ਵੀ ਇਹ ਇੱਦਾਂ, ਉਹ ਬੰਦਾ ਇੱਦਾਂ ਕਰਦਾ ਸੀ, ਸੋ ਉਹ ਐਕਟਿੰਗ ਹੈ। ਉਹ ਬਾਕੀ ਬਹੁਤ ਕੁਛ ਪਿਆ ਇੰਡਸਟਰੀ 'ਚ, ਬੜੇ ਚੰਗੇ ਲੋਕ ਨੇ ਜੀ। ਸੋ ਤੁਸੀਂ ਚਾਹ ਪੀਓ, ਜ਼ਿਆਦਾ ਸਮਾਂ ਨਹੀਂ ਲੈਂਦੀ, ਤੁਹਾਡੀ ਚਾਹ ਠੰਡੀ ਹੋ ਰਹੀ, ਠੰਡ ਕਾਫੀ ਹੋਈ, ਤੁਸੀਂ ਚਾਹ ਪੀਓ, ਮੈਂ ਬੋਲ ਦਿੰਦੀ ਹਾਂ ਤੁਹਾਡੇ ਵੱਲੋਂ। ਸੋ 13 ਤਰੀਕ ਨੂੰ ਚੌਪਾਲ 'ਤੇ ਆ ਰਹੀ ਹੈ Shikari 2, ਵੇਖਣਾ ਨਾ ਭੁੱਲਿਓ, ਐਂਡ ਸ਼ਿਕਾਰੀਆਂ ਦੇ ਦੁਸ਼ਮਣ ਨੂੰ ਤਾਂ ਬਿਲਕੁਲ। ਸੋ ਗੱਲਬਾਤ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ, ਅਤੇ ਥੈਂਕ ਯੂ ਵੀ ਤੁਹਾਡੇ ਵੱਲੋਂ ਮੈਂ ਹੀ ਕਰ ਰਹੀ ਹਾਂ। ਜਿਉਂਦੇ ਰਹੋ ਤੁਸੀਂ ਸਾਰੇ, ਜਿਉਂਦੇ ਰਹੋ, ਤੁਹਾਨੂੰ ਬਹੁਤ ਸਾਰਾ ਸਤਿਕਾਰ। ਆਪਦਾ ਖਿਆਲ ਰੱਖਿਓ, ਆਪਦੇ ਪਿਆਰਿਆਂ ਦਾ ਖਿਆਲ ਰੱਖਿਓ, ਔਰ ਪੰਜਾਬ ਦਾ ਖਾਸ ਕਰਕੇ ਖਿਆਲ ਰੱਖਿਓ। ਚੀਅਰਸ। ਜੇ ਜ਼ੋਰ ਨਾਲ ਚੁੱਕ ਲਿਆ ਤਾਂ ਜਿਗਰੇ ਨਾਲ ਚਲਾ ਕੇ ਤੇ ਵਿਖਾ, ਕਰ ਲੋ ਪੁੱਛਾਂ ਖੜੀਆਂ। ਸਾਰਿਆਂ ਦੇ ਪਿਆਰ ਸਦਕਾ ਅਸੀਂ Shikari Part 2 ਲੈ ਕੇ ਆ ਰਹੇ ਹਾਂ ਨਵੇਂ ਸਾਲ 'ਤੇ, ਜਨਵਰੀ ਦੀ 13 ਤਰੀਕ ਨੂੰ ਇਹ ਤੁਹਾਡੇ ਸਾਹਮਣੇ ਆ ਜਾਣੀ ਹੈ, ਅਤੇ ਉਮੀਦ ਹੈ ਸਾਰਿਆਂ ਨੂੰ ਬਹੁਤ ਅੱਛਾ ਲੱਗੇਗਾ। ਔਰ Part 1 ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸੀ, ਅਤੇ ਇਸ 'ਤੇ ਅਸੀਂ ਉਸ ਤੋਂ ਵੀ ਜ਼ਿਆਦਾ ਮਿਹਨਤ ਕੀਤੀ ਹੈ, ਔਰ ਸਾਰਿਆਂ ਦੀ ਮਿਹਨਤ ਦਾ ਉਮੀਦ ਹੈ ਵੀ ਚੰਗਾ ਸਿਲਾ ਮਿਲੇਗਾ। ਅਤੇ ਸਾਰਿਆਂ ਨੂੰ ਬੇਨਤੀ ਵੀ ਇਹੀ ਕਰਦੇ ਹਾਂ ਕਿ ਜ਼ਰੂਰ ਵੇਖਿਆ ਜੇ, ਸਾਨੂੰ ਉਸ ਤੋਂ ਵੀ ਜ਼ਿਆਦਾ ਮੁਹੱਬਤਾਂ ਦੀ ਜ਼ਰੂਰਤ ਹੈ, ਕਿਉਂਕਿ ਜੇ ਉਹਨਾਂ ਦਾ ਪਿਆਰ ਮਿਲਦਾ ਤਾਂ ਅਸੀਂ ਹੋਰ ਅੱਛੀਆਂ ਅੱਛੀਆਂ ਫਿਲਮਾਂ ਜਾਂ ਵੈਬ ਸੀਰੀਜ਼ ਲੈ ਕੇ ਆ ਸਕਦੇ ਹਾਂ। ਜਦ ਵੀ ਕੋਈ ਅੱਛਾ ਕੰਮ ਕਰਦਾ ਤਾਂ ਕੋਈ ਨਵੀਂ ਚੀਜ਼ ਲੈ ਕੇ ਆਉਂਦਾ, ਉਮੀਦ ਹੁੰਦਾ ਕਿ ਇਹ ਚੰਗੀ ਚੀਜ਼ ਬਣ ਸਕਦੀ ਹੈ ਤਾਂ ਅਸੀਂ ਜ਼ਰੂਰ ਕਰ ਲਈਦੀ ਹੈ। ਤਾਂ ਇਹ ਕਮਲਜੀਤ ਪ੍ਰਿੰਸ ਹੋਰਾਂ ਨਾਲ ਮੈਂ ਪਹਿਲਾਂ ਵੀ ਪੁਰਾਣਾ ਉਹਨਾਂ ਨਾਲ ਫਿਲਮ ਕਰ ਚੁੱਕਿਆ ਸੀ, ਮੈਨੂੰ ਪਤਾ ਸੀ ਕਿ ਉਹ ਚੰਗਾ ਲਿਖਦੇ ਹੈ, ਉਹਨਾਂ ਦੀ ਵਜ੍ਹਾ ਨਾਲ ਹੀ ਮੈਂ ਫਿਰ ਇਹ ਫਿਲਮ ਵੈਬ ਸੀਰੀਜ਼ ਲਈ ਹਾਂ ਕੀਤੀ ਸੀ, ਕਿਉਂਕਿ ਉਹਨਾਂ ਨੇ ਇੱਕ ਅੱਛੀ ਕਹਾਣੀ ਸੁਣਾਈ ਮੈਨੂੰ, ਅਤੇ ਨਾਲ ਫਿਰ ਸੈਟਅਪ ਵੀ ਬਹੁਤ ਚੰਗਾ ਸੀ, ਸਾਡਾ ਡਾਇਰੈਕਟਰ ਵੀ ਬਹੁਤ ਮਿਹਨਤੀ ਹੈ, ਔਰ ਨਾਲ ਜਿਹੜੇ ਵੀ ਕੋ ਆਰਟਿਸਟ ਨੇ ਉਹ ਵੀ ਬੜੇ ਹੰਡੇਵੇ ਨੇ, ਸੁਖੀ ਜੀ ਹੋ ਗਏ, ਸੁਖੀ ਚਹਿਲ ਸਾਹਿਬ, ਨਾਲ ਆਸ਼ੀਸ਼ ਦੁੱਗਲ ਜੀ ਨੇ, ਔਰ ਖਾਸ ਤੌਰ 'ਤੇ ਸੈਕਿੰਡ ਪਾਰਟ ਦੇ ਵਿੱਚ ਤਾਂ ਵਿਲਨ ਸਾਈਡ ਜੇ ਆਪਾਂ ਕਹੀਏ ਤਾਂ Hobby Dhariwal ਸਾਹਿਬ ਹੈਗੇ ਹੈ, ਅਤੇ ਫਿਰ ਉਹ ਇੱਕ ਬਹੁਤ ਪਾਵਰਫੁਲ ਵਿਲਨ ਦੀ ਜ਼ਰੂਰਤ ਸੀ, ਕਿਉਂਕਿ Mahashikari ਦਾ ਜ਼ਿਕਰ ਬਾਰ ਬਾਰ ਹੋ ਰਿਹਾ ਸੀ, ਤਾਂ ਉਹਨਾਂ ਦੇ ਆਉਣ ਨਾਲ ਬਹੁਤ ਮਜ਼ਬੂਤੀ ਮਿਲੀ ਹੈ ਸੈਕਿੰਡ ਪਾਰਟ ਨੂੰ। ਬਸ ਜੀ, ਜੋ ਵੀ ਸਾਨੂੰ ਤਾਂ ਮਿਲਿਆ ਸੀ ਤਾਂ ਉਹਦੇ ਨਾਲ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ,
ਕੋਈ ਨਾ ਤਾਂ ਕਿਸੇ ਨੂੰ ਪਿੱਛੇ ਕਰ ਸਕੇ ਨਾ ਕਿਸੇ ਨੂੰ ਅੱਗੇ ਕਰ ਸਕੇ, ਤਾਂ ਮਾਲਕ ਦੇ ਹੱਥ ਹੁੰਦੀ ਹੈ ਡੋਰ। ਲੇਕਿਨ ਆਪਣੇ ਕੰਮ ਲਈ ਅਸੀਂ ਬੜੀ ਇਮਾਨਦਾਰੀ ਨਾਲ ਕੋਸ਼ਿਸ਼ ਕੀਤੀ ਹੈ ਹਮੇਸ਼ਾ। ਤੋਂ ਮੈਨੂੰ ਐਕਟਿੰਗ ਦਾ ਤਾਂ ਪਹਿਲਾਂ ਨਹੀਂ ਸੀ ਕਦੇ ਵੀ ਪਤਾ ਵੀ ਮੈਂ ਇਸ ਪਾਸੇ ਆਉਣਾ, ਲੇਕਿਨ ਹਮੇਸ਼ਾ ਤੋਂ ਫਿਲਮਾਂ ਵੇਖਣ ਦਾ ਸ਼ੌਕ ਜ਼ਰੂਰ ਸੀ। ਇਹ ਤਾਂ ਮੈਂ ਇਤਫਾਕ ਨਾਲ ਹੀ ਇਸ ਪਾਸੇ ਆਇਆ ਸਾਂ ਫਿਲਮਾਂ ਦੇ ਵਿੱਚ ਕੰਮ ਕਰਨ ਦਾ, ਤਾਂ ਕਦੇ ਪਹਿਲਾਂ ਦਿਮਾਗ 'ਚ ਨਹੀਂ ਸੀ, ਲੇਕਿਨ ਬਹਾਨਾ ਜਿਹਾ ਬਣਿਆ ਤੋਂ ਇਸ ਪਾਸੇ ਕਾਮਯਾਬੀ ਰੱਬ ਨੇ ਦੇ ਦਿੱਤੀ, ਤਾਂ ਉਹ ਫਿਰ ਉਦੋਂ ਤੋਂ ਬਾਅਦ ਦਸਤੂਰ ਕੰਮ ਚੱਲ ਰਿਹਾ। ਅਤੇ ਮੇਰੇ ਪਿਆਰ ਕਰਨ ਵਾਲਿਆਂ ਨੇ ਮੇਰਾ ਹੌਸਲਾ ਵਧਾਇਆ ਹਰ ਫਿਲਮ ਰਾਹੀਂ ਜਾਂ ਹਰ ਜਦ ਵੀ ਮੈਂ ਕੰਮ ਕੀਤਾ। ਇਹ ਜੀ ਫਿਲਮਾਂ ਵੀ ਚੱਲ ਰਹੀਆਂ, ਉਹ ਥੀਏਟਰ ਵਾਲਾ ਕੰਮ ਤਾਂ ਚੱਲ ਹੀ ਰਿਹਾ, ਨਾਲ ਨਾਲ ਇਹ ਨਵਾਂ ਮੈਦਾਨ ਖੁੱਲ੍ਹਿਆ। ਤਾਂ ਮੈਂ ਰੱਬ ਦਾ ਸ਼ੁਕਰ ਕਰਦਾ, ਆਪਣੇ ਪਿਆਰ ਕਰਨ ਵਾਲਿਆਂ ਦਾ ਸ਼ੁਕਰ ਅਦਾ ਕਰਨਾ ਚਾਹੁੰਦਾ ਕਿ ਜਦ ਇਹ ਨਵਾਂ ਮੈਦਾਨ ਸਾਨੂੰ ਮਿਲਿਆ ਉਹਦੇ 'ਚ ਵੀ ਸਾਨੂੰ ਕਾਮਯਾਬੀ ਬਖਸ਼ੀ ਹੈ ਮਾਲਕ ਨੇ। ਅਤੇ ਇਹ ਚੀਜ਼ ਇੱਕ ਨਵੀਂ ਹੈ ਜਿਹੜੀ, ਕਿਉਂਕਿ ਜਿੰਨਾ ਵੀ ਕੰਮ ਜ਼ਿਆਦਾ ਹੋਏਗਾ, ਵੈਬ ਸੀਰੀਜ਼ ਬਣਦੀਆਂ, ਫਿਲਮਾਂ ਬਣਦੀਆਂ, ਤਾਂ ਜਿੰਨੇ ਵੀ ਐਕਟਰ ਨੇ ਸਾਰੇ ਬਿਜ਼ੀ ਹੋ ਜਾਂਦੇ। ਨਹੀਂ ਤਾਂ ਜੇ ਕੰਮ ਥੋੜ੍ਹਾ ਹੋਵੇ ਤਾਂ ਉਹਦੇ 'ਚ ਫਿਰ ਲਿਮਿਟਡ ਲੋਕ ਹੀ ਕੰਮ ਕਰ ਰਹੇ ਹੁੰਦੇ। ਹਾਲੇ ਮੈਂ ਕੋਈ ਨਵਾਂ ਫਾਈਨਲ ਨਹੀਂ ਕੀਤਾ, ਗੱਲਬਾਤ ਚੱਲ ਰਹੀ ਹੈ। ਜਦ ਵੀ ਅਗਲੇ ਆਉਣ ਵਾਲੇ ਦਿਨਾਂ 'ਚ ਸ਼ਾਇਦ ਕੋਈ ਵੱਡੀਆਂ ਫਿਲਮਾਂ ਇੱਕ ਦੋ ਫਾਈਨਲ ਹੋ ਜਾਣ, ਲੇਕਿਨ ਮੈਂ ਬਹੁਤ ਚੂਜ਼ੀ ਹਾਂ ਅਤੇ ਫਿਲਹਾਲ ਮੈਂ ਉਹਨਾਂ ਦਾ ਨਾਂ ਤਾਂ ਹੀ ਨਹੀਂ ਦੱਸ ਸਕਦਾ ਕਿਉਂਕਿ ਮੈਂ ਹਜੇ ਉਹਨਾਂ ਨੂੰ ਹਾਂ ਨਹੀਂ ਕਰ ਸਕਿਆ। ਅਤੇ ਵੇਖਦੇ ਹਾਂ ਜੇ ਕੋਈ ਫਾਈਨਲ ਹੁੰਦੀ ਹੈ ਤਾਂ ਫਿਰ ਅਗਲੀ ਗੱਲਬਾਤ 'ਚ ਦੱਸਾਂਗੇ। ਰੱਬ ਸਾਰਿਆਂ ਨੂੰ ਖੁਸ਼ ਰੱਖੇ, ਨਵਾਂ ਸਾਲ ਸਾਰਿਆਂ ਨੂੰ ਬੜਾ ਮੁਬਾਰਕ ਹੋਵੇ, ਔਰ ਲੋਹੜੀ ਦਾ ਤਿਉਹਾਰ ਵੀ ਬਹੁਤ ਮੁਬਾਰਕ ਹੋਵੇ। ਅਤੇ ਪਿਆਰ ਮੁਹੱਬਤ ਨਾਲ ਰਹੋ ਅਤੇ ਸਾਰਿਆਂ ਦਾ ਕੰਮ ਐਪਰੀਸ਼ੀਏਟ ਕਰੋ, ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਿਹਾ ਜੇ, ਇਹੀ ਬੇਨਤੀ ਕਰਦੇ ਹਾਂ। ਜਿਉਂਦੇ ਵਸਦੇ ਰਹੋ। ਇੰਨੇ ਸਾਲਾਂ ਬਾਅਦ ਉਹਨੇ ਪੰਗਾ ਲਿਆ, ਹੁਣ ਤਾਂ ਹੋਰ ਵੀ ਖਿਜਿਆ ਬੈਠਾ ਹੋਣਾ। ਨਾਲੇ ਇਹਨਾਂ ਹਿੰਮਤ ਹੀ ਨਹੀਂ ਉਹ ਕਿ ਸਾਹਮਣੇ ਆ ਕੇ ਬੜਕ ਮਾਰ ਸਕੇ। ਬੜਾ ਬੜਨਾ ਬੁੜਨਾ ਮਿਲਿਆ, ਲੱਗਦਾ ਨਾਈ ਧੋਈ ਦੀ ਤਿਆਰੀ ਹੋਈ ਜਾਂਦੀ ਹੈ, ਹੈ ਨਾ। ਹੁਣ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੀ ਹਾਂ ਸ਼ਿਕਾਰੀ ਨਾਲ, ਯਾਨੀ ਕਿ ਆਸ਼ੀਸ਼ ਦੁੱਗਲ ਜੀ ਨਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹਾਲ ਚਾਲ ਦੇਖੋ, ਠੰਡ 'ਚ ਵਧੀਆ ਮੌਸਮ, ਹਾਲ ਚੰਗੇ ਹੈ ਜੀ। ਹੁਣੇ ਤਾਂ ਤੁਹਾਨੂੰ ਠੰਡ ਲੱਗ ਰਹੀ ਸੀ, ਨਾਲ ਹੀ ਮੌਸਮ ਵਧੀਆ ਕਿਵੇਂ ਹੋ ਗਿਆ? ਠੰਡ ਬਾਹਰ ਜਾ ਕੇ ਲੱਗਦੀ ਹੈ ਤੇ ਕਮਰੇ 'ਚ ਥੋੜਾ ਲੱਗ ਰਹੀ ਹੈ। ਜੀ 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 ਬਿਲਕੁਲ। ਸੋ ਪਹਿਲਾਂ ਤਾਂ ਸ਼ਿਕਾਰੀ ਆ ਰਹੀ ਹੈ, ਨਵਾਂ ਸਾਲ ਹੈ, ਨਵਾਂ ਕਨਸੈਪਟ ਹੈ, ਉਹਦੇ ਲਈ ਬਹੁਤ ਬਹੁਤ ਵਧਾਈਆਂ। ਥੈਂਕ ਯੂ ਜੀ। ਸਾਰਿਆਂ ਨੂੰ ਨਵੇਂ ਸਾਲ ਦਾ ਤੋਹਫਾ ਲੈ ਕੇ ਆ ਰਿਹਾ 13 ਤਰੀਕ ਨੂੰ ਤੇ ਸ਼ਿਕਾਰੀ ਸੀਜ਼ਨ 2 ਜੀ। ਓਕੇ, ਸੋ ਜੇ ਸ਼ਿਕਾਰੀ ਦੀ ਗੱਲ ਕੀਤੀ ਜਾਵੇ, ਅਸੀਂ ਟ੍ਰੇਲਰ ਦੇਖਿਆ, ਬਹੁਤ ਹੀ ਸ਼ਾਨਦਾਰ ਹੈ, ਬਟ ਉਹਦੇ 'ਚ ਬਹੁਤ ਛੋਟੀ ਛੋਟੀ ਚੀਜ਼ਾਂ ਨੇ ਉਹਨੂੰ ਯੂਨੀਕ ਬਣਾ ਰਹੀਆਂ ਨੇ। ਡਾਇਲੋਗਸ ਹੋ ਗਏ ਤੁਹਾਡੇ, ਈਵਨ ਕਿ ਟੂ ਬੀ ਵੈਰੀ ਫ੍ਰੈਂਕ, ਭਿਖਾਰੀ ਬਣਨ ਵਾਲੇ ਰੋਲ ਹੋ ਗਏ, ਉਹ ਮੈਨੂੰ ਸਭ ਤੋਂ ਜ਼ਿਆਦਾ ਇੰਟਰਸਟਿੰਗ ਲੱਗੇ ਆ। ਮੈਂ ਉਹੀ ਪੁੱਛਦਾ ਜੀ, ਮੈਂ ਕਿਹਾ ਟੀ ਸ਼ਰਟ ਕਿਹਦੀ ਲਿਆ ਕੇ ਦੇਤੀ? ਕਹਿੰਦਾ ਜੀ ਪ੍ਰੋਡਕਸ਼ਨ ਵਾਲਿਆਂ ਦੀ ਹੈ ਜੀ। ਅਤੇ ਇਹ ਚੀਜ਼ਾਂ ਹੁੰਦੀਆਂ ਐਕਟਰ ਲਈ, ਤਾਂ ਇਹ ਚੀਜ਼ਾਂ ਵਧੀਆ ਹੁੰਦੀਆਂ ਕਿ ਤੁਹਾਨੂੰ ਇੱਕ ਡਿਫਰੈਂਟ ਸ਼ੇਡ ਕਰਨ ਨੂੰ ਮਿਲਦਾ ਉਹ 'ਚ। ਅਤੇ ਬਾਕੀ ਜਿਹੜਾ ਤੁਸੀਂ ਕਹਿੰਦੇ ਛੋਟੀ ਛੋਟੀ ਚੀਜ਼ਾਂ, ਜਦੋਂ ਕਿਉਂਕਿ ਤੁਸੀਂ ਜਦੋਂ ਦੇਖੋਗੇ ਉਹਨੂੰ ਵੈਬ ਸੀਰੀਜ਼ ਦੇ, ਉਹ ਜੋ ਵੱਡੇ ਰੋਲ, ਇਹਦੇ ਉਲਟਾ ਕੰਮ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਦਿਖਾਈਆਂ ਉਹਦੇ ਨਾਲ ਬਹੁਤ ਕੁਝ ਜ਼ਿਆਦਾ ਅੰਦਰ ਹੈਗਾ। ਜੀ ਜੀ ਜੀ। ਸੋ ਇੱਕ ਵਾਰ ਫੇਰ ਮਤਲਬ ਤੁਸੀਂ ਡਿਫਰੈਂਟ ਕਨਸੈਪਟ ਲੈ ਕੇ ਆ ਰਹੇ ਹੋ, ਕੀ ਰਿਵਿਊਜ਼ ਜਾਂ ਕੀ ਥੋਟ ਆਫ ਪ੍ਰੋਸੈਸ ਰਿਹਾ ਤੁਹਾਡਾ? ਨਹੀਂ ਐਕਚੁਅਲੀ ਨਾ, ਇਹ ਮੈਂ ਬਾਕੀ ਜਿਹੜੇ ਦੇਖ ਰਹੇ ਉਹਨਾਂ ਨੂੰ ਪਤਾ ਹੀ ਹੋਣਾ ਕਿ ਜਦੋਂ ਸ਼ਿਕਾਰੀ 1 ਆਈ ਸੀ ਤਾਂ ਉਸ ਤੋਂ ਬਾਅਦ ਲਗਾਤਾਰ ਲੋਕ ਪੁੱਛ ਰਹੇ ਸੀ ਸ਼ਿਕਾਰੀ 2 ਕਦੋਂ ਆ ਰਹੀ ਹੈ, ਸ਼ਿਕਾਰੀ 2 ਕਦੋਂ ਆ ਰਹੀ ਹੈ। ਅਤੇ ਸਾਨੂੰ ਵੀ ਪਤਾ ਨਹੀਂ ਹੁੰਦਾ ਸੀ, ਅਸੀਂ ਚੈਨਲਾਂ ਨੂੰ ਪੁੱਛਦੇ ਸੀਗੇ, ਫਿਰ ਇੱਕ ਟਾਈਮ ਕੱਢ ਕੇ ਬਹੁਤ ਡਿਮਾਂਡ 'ਤੇ, ਔਨ ਡਿਮਾਂਡ 'ਤੇ ਹੈਗਾ ਇਹ। ਅਤੇ ਨਵਾਂ ਇਹਦੇ 'ਚ ਇਹ ਹੈ ਕਿ ਜਿਹੜਾ ਪਹਿਲਾਂ ਵਾਲਾ ਪਾਰਟ ਸੀਗਾ ਲੋਕਾਂ ਨੇ ਲਾਈਕ ਕੀਤਾ, ਉਹਦੇ 'ਚ ਹਾਸੇ ਖੇਡੇ ਜ਼ਿਆਦਾ ਸੀਗੇ, ਇਹਦੇ 'ਚ ਕੁਛ ਇਸ਼ੂ ਇੱਦਾਂ ਦੇ ਹੈਗੇ ਆ, ਚੰਗੇ ਮੈਸੇਜਸ ਵੀ ਹੈਗੇ ਨੇ, ਉਹ ਸਾਰੀ ਚੀਜ਼ਾਂ ਤਾਂ ਹੈ ਐਂਟਰਟੇਨਮੈਂਟ ਜਿੱਦਾਂ ਪਹਿਲਾਂ ਸੀਗਾ। ਇਹ ਕੁਛ ਚੀਜ਼ਾਂ ਐਡ ਕੀਤੀਆਂ ਉਹ 'ਚ, ਇਹਨੂੰ ਲਾਰਜਰ ਦੈਨ ਲਾਈਫ ਜਿਵੇਂ ਸਿਨੇਮਾ ਨੂੰ ਕਹਿੰਦੇ, ਇਹ 'ਚ ਕੁਛ ਨੈਗੇਟਿਵ ਲੋਕ ਵੀ ਆਏ ਨੇ, ਜਿਵੇਂ ਹੌਬੀ ਆਇਆ ਮੱਖਣਾ ਹੈ, ਹੈ ਨਾ। ਅਤੇ ਇਹ ਤਿੰਨੋਂ ਜਿਹੜੇ ਇੱਕ ਮਤਲਬ ਇੱਕ ਤਰ੍ਹਾਂ ਦਾ ਹੀਰੋ ਵਾਲਾ ਕੰਮ ਹੈ ਇਹਨਾਂ ਦਾ, ਅਤੇ ਇਹ ਕੁਛ ਚੀਜ਼ਾਂ ਸੁਧਾਰ ਵਾਲੇ ਕੰਮ ਵੀ ਕਰ ਰਹੇ ਨੇ ਇਹਦੇ 'ਚ। ਬਟ ਦੇਖਣ ਨੂੰ ਲੱਗ ਰਿਹਾ ਕਿ ਸਾਰੇ ਹੀ ਗ੍ਰੇ ਸ਼ੇਡ ਨੇ, ਬੇਸ਼ੱਕ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਹੀਰੋ ਕੌਣ ਹੈ ਅਤੇ ਗ੍ਰੇ ਸ਼ੇਡ ਦੇ ਰੋਲ ਕੌਣ ਕਰ ਰਿਹਾ, ਮਤਲਬ ਕਿਵੇਂ ਡਿਫਰੈਂਸ਼ੀਏਟ ਕੀਤਾ ਜਾਵੇ? ਐਕਚੁਅਲੀ ਹੀਰੋ ਵਾਲਾ ਕੌਨਸੈਪਟ ਤਾਂ ਆਪਾਂ ਕ੍ਰੀਏਟ ਕਰਤਾ, ਬੇਕੀ ਸਿਲ ਸਾਰੇ ਕਰੈਕਟਰ ਹੀ ਹੁੰਦੇ ਆ ਜੀ, ਇਹ ਸਾਰੇ ਗ੍ਰੇ ਕਰੈਕਟਰ ਨੇ, ਕਿਉਂਕਿ ਆਪਾਂ ਦਿਖਾਈ ਰਹੇ ਨੇ ਪਿਸਤੌਲ ਗੋਲੀਆਂ ਜੇ, ਲੇਕਿਨ ਉਹ ਲਾਈਫ ਸਟਾਈਲ ਉਹਨਾਂ ਦਾ, ਉਹ ਆਪਾਂ ਸ਼ੌਕੀਨ ਆਦਮੀ ਆ, ਨਾ ਹੀ ਉਹਨਾਂ ਦਾ ਸ਼ਿਕਾਰੀ ਆਪਾਂ ਰੱਖਿਆ ਇੱਦਾਂ ਹੀ ਕਿ ਉਹ ਕੋਈ ਜਿਹਨੂੰ ਕਹੋ ਨਾ ਨੈਗੇਟਿਵ ਨਹੀਂ ਹੈਗੇ, ਜ਼ਿੰਦਗੀ ਹੱਸ ਖੇਲ ਕੇ ਗੁਜ਼ਾਰਦੇ ਨੇ ਜਿਵੇਂ ਆਪਣੇ ਪਿੰਡਾਂ 'ਚ ਹੁੰਦੇ ਆ ਲੋਕ। ਅਤੇ ਜੇ ਆਪਾਂ ਨੂੰ ਮਤਲਬ ਗ੍ਰੇ ਆਪਣੀ ਜ਼ਿੰਦਗੀ 'ਚ ਸੁਸਾਇਟੀ 'ਚ ਹੁੰਦੇ ਹੀ ਨੇ, ਅਤੇ ਇੱਥੇ ਦੇਖਣ 'ਚ ਕਿਉਂਕਿ ਸੁਸਾਇਟੀ ਤੋਂ ਆਪਾਂ ਚੱਕੇ ਹੋਏ ਕਰੈਕਟਰ ਨੇ, ਇਸ ਕਰਕੇ ਲੱਗਦਾ, ਪਰ ਇਹੀ ਕਰੈਕਟਰ ਨੇ ਜਿਹਨਾਂ ਨੂੰ ਲੋਕ ਬਹੁਤ ਪਿਆਰ ਕਰਦੇ।
ਸੋ ਇਹ ਕਰੈਕਟਰ ਮੈਂ ਇੱਦਾਂ ਦੇ ਦੇਖੇ ਆ ਬਟ ਅੱਜ ਕੱਲ੍ਹ ਦੇ ਯੰਗਸਟਰਸ ਦੇ ਵਿੱਚੋਂ ਇਹ ਚੀਜ਼ਾਂ ਹੈਗੀਆਂ ਨੇ ਕਿਤੇ ਨਾ ਕਿਤੇ ਆਪਾਂ ਨੂੰ ਪਿੰਡਾਂ 'ਚ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ ਰੀਅਲ ਲਾਈਫ ਬੇਸਡ ਕਰੈਕਟਰ ਨੇ ਬਟ ਕੀ ਲੱਗਦਾ ਕਿ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਉਹੀ ਆਕੜ ਉਹੀ ਰੋਬ ਨਾਲ ਤੁਰਨਾ ਇੱਕ ਸਕਰੀਨ ਪ੍ਰੈਜੈਂਸ ਤੁਹਾਡੀ ਖੁਦ ਦੀ ਆਪਦੀ ਪਰਸਨੈਲਿਟੀ ਉੱਦਾਂ ਦੀ ਹੁੰਦੀ ਹੈ ਮਤਲਬ ਇੱਕੋ ਸਕਰੀਨ 'ਤੇ ਸਾਰੇ ਇੰਨੇ ਦਮਦਾਰ ਕਰੈਕਟਰ ਦੇਖਣੇ ਦੇਖੋ ਨੰਬਰ ਇੱਕ ਤਾਂ ਇਹ ਆਪਾਂ ਅਗਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੇ ਬਲੱਡ 'ਚ ਹੀ ਹੈ ਨਾ ਤੁਹਾਨੂੰ ਵੀ ਮਾੜਾ ਜਿਹਾ ਮੈਂ ਕੁਛ ਕਹਿ ਦਾਂ ਤਾਂ ਥੱਪੜ ਮਾਰਨ ਨੂੰ ਆ ਜਾਣਾ ਤੁਸੀਂ ਮੇਰੇ ਹੈ ਨਾ ਨਹੀਂ ਨਹੀਂ ਮਤਲਬ ਖੂਨ 'ਚ ਇੱਦਾਂ ਦੀ ਗੱਲ ਹੈਗੀ ਹੈ ਸੈਕਿੰਡਲੀ ਕੀ ਹੁੰਦਾ ਜਦੋਂ ਕਰੈਕਟਰ ਦੀ ਡਿਮਾਂਡ ਹੁੰਦੀ ਹੈ ਫਿਰ ਤੁਸੀਂ ਕਰੈਕਟਰ ਕੈਰੀ ਕਰਦੇ ਹੋ ਆਪਾਂ ਘਰੇ ਜਦੋਂ ਰਹਿੰਦੇ ਹਾਂ ਬੈਠੇ ਹੁੰਦੇ ਹਾਂ ਆਪਾਂ ਅਲੱਗ ਸਾਦੇ ਕੱਪੜਿਆਂ 'ਚ ਬੈਠੇ ਰਿਲੈਕਸ ਬੈਠੇ ਹੁੰਦੇ ਹਾਂ ਜਦੋਂ ਆਪਾਂ ਬਾਹਰ ਜਾਂਦੇ ਹਾਂ ਤਿਆਰ ਹੋ ਕੇ ਸੂਟ ਸਾਟ ਕੋਟ ਪਾ ਕੇ ਜਾਂਦੇ ਹਾਂ ਨਾ ਕਿਉਂਕਿ ਤੁਸੀਂ ਕਰੈਕਟਰ ਕੈਰੀ ਕਰਨਾ ਹੁੰਦਾ ਸਾਡੇ ਸਾਰਿਆਂ ਦੇ ਕਰੈਕਟਰ ਹੀ ਇੱਦਾਂ ਦਾ ਇਹ ਦਬੰਗ ਨੇ ਕਰੈਕਟਰ ਅਤੇ ਉਹਨਾਂ ਨੂੰ ਕੈਰੀ ਕਰਦੇ ਫਿਰ ਸਾਡੀ ਕੋਸਟਿਊਮ ਹੋ ਗਈ ਬਾਕੀ ਸਾਰੀਆਂ ਚੀਜ਼ਾਂ ਹੋ ਗਈਆਂ ਉਹ ਫਿਰ ਉਹ 'ਚ ਪਲੱਸ ਹੁੰਦੀਆਂ ਚੀਜ਼ਾਂ ਤਾਂ ਜੇ ਲੱਗਣ ਕਿ ਹਾਂ ਜੋ ਕਰੈਕਟਰ ਅਸੀਂ ਕਹਿੰਦੇ ਹਾਂ ਅਸੀਂ ਇੱਦਾਂ ਦੇ ਉੱਦਾਂ ਦੇ ਲੱਗਣਾ ਵੀ ਚਾਹੀਦੇ ਜੀ ਜੀ ਮੈਂ ਤੁਹਾਡੇ ਨਾਲ ਜਦੋਂ ਲਾਸਟ ਟਾਈਮ ਗੱਲ ਕੀਤੀ ਸੀ ਮੈਂ ਤੁਹਾਡੇ ਤੋਂ ਕੁਐਸਚਨ ਪੁੱਛਿਆ ਸੀ ਕਿ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਐਸੀ ਕੋਈ ਕਾਲ ਆਈ ਹੋਵੇ ਜਾਂ ਤੁਸੀਂ ਕਿਤੇ ਗਏ ਹੋ ਅਤੇ ਤੁਹਾਨੂੰ ਕਹਿੰਦੇ ਹੀ ਮਤਲਬ ਲੋਕਾਂ ਨੇ ਵੇਖਿਆ ਹੋਵੇ ਕਿ ਨਹੀਂ ਯਾਰ ਇਹ ਤਾਂ ਉਹੀ ਗ੍ਰੇ ਸ਼ੇਡ ਵਾਲਾ ਪਾਰਟ ਹੈਗੀ ਆ ਬਟ ਰੀਅਲ ਲਾਈਫ ਦੇ ਵਿੱਚ ਤੁਸੀਂ ਬਿਲਕੁਲ ਓਪੋਜ਼ਿਟ ਹੋ ਤਾਂ ਕੀ ਲੱਗਦਾ ਕਿ ਉਹ ਚੀਜ਼ ਇਸ ਵੈਬ ਸੀਰੀਜ਼ ਦੇ ਨਾਲ ਹੋਰ ਪੱਕੀ ਹੋਏਗੀ ਹਾਂ ਪੱਕੀ ਤਾਂ ਹੋਣੀ ਹੋ ਹੀ ਗਈ ਹੈ ਕਿਉਂਕਿ ਇਹਦੇ 'ਚ ਵੀ ਕਰੈਕਟਰ ਮੇਰਾ ਗੁੱਸੇ ਵਾਲਾ ਹੈ ਜੀ ਤਾਂ ਹੀ ਮੈਂ ਕੁਐਸਚਨ ਪੁੱਛ ਲਿਆ ਕਿ ਫਿਰ ਪੱਕਾ ਕਰਤਾ ਤੁਸੀਂ ਨਾਲ ਮੈਂ ਫਿਰ ਕਿਹਾ ਕਰੈਕਟਰ ਰਾਈਟ ਉਹ ਪਤਾ ਕੀ ਹੈ ਜਿਵੇਂ ਪਹਿਲਾਂ ਤਾਂ ਹੁਣ ਤਾਂ ਆਹਿਸਤਾ ਆਹਿਸਤਾ ਲੋਕਾਂ ਨੂੰ ਪਤਾ ਲੱਗ ਗਿਆ ਪਹਿਲਾਂ ਤਾਂ ਕੁਛ ਲੋਕ ਮੇਰੇ ਕੋਲ ਵੀ ਨਹੀਂ ਆਉਂਦੇ ਸੀਗੇ ਗੱਲ ਨਹੀਂ ਕਰਦੇ ਸੀ ਕਿਉਂਕਿ ਉਹ ਫਿਲਮੀ ਕਰੈਕਟਰ ਦੇਖ ਕੇ ਉਹਨੂੰ ਲੱਗਦਾ ਯਾਰ ਬੰਦਾ ਗੁੱਸੇ ਜਿਹਾ ਵਾਲਾ ਮੈਂ ਮਾਰੂਗਾ ਲੜੂਗਾ ਪਤਾ ਨਹੀਂ ਗਾਲਾਂ ਕੱਢਦਾ ਹੋਊਗਾ ਉਹ ਇੱਕ ਸਾਡਾ ਪ੍ਰੋਫੈਸ਼ਨ ਹੈ ਪਰਸਨਲ ਲੈਵਲ 'ਤੇ ਜਦੋਂ ਮੈਂ ਲੋਕਾਂ ਨੂੰ ਮਿਲਦਾ ਉਹ ਕਹਿੰਦੇ ਯਾਰ ਲੈ ਭਾਅ ਜੀ ਸਾਨੂੰ ਤਾਂ ਪਤਾ ਨਹੀਂ ਸੀ ਤੁਸੀਂ ਇੰਨੇ ਵਧੀਆ ਹੈਗੇ ਕਿਉਂਕਿ ਇਹ ਸਾਡਾ ਹੱਸਣਾ ਖੇਡਣਾ ਸਾਡੀ ਲਾਈਫ ਹੈ ਨਾ ਅਤੇ ਲੇਕਿਨ ਕਿਉਂਕਿ ਇਹਦੇ 'ਚ ਕਰੈਕਟਰ ਮੇਰਾ ਉੱਦਾਂ ਦਾ ਹੈਗਾ ਕਿ ਗੱਲ ਗੱਲ 'ਤੇ ਹੱਥ ਥੱਪੜ ਚੱਕ ਮਾਰਨਾ ਇਹ ਕਰਨਾ ਉਹ ਕਰਨਾ ਉਹ ਡੈਫੀਨੇਟਲੀ ਉਹ ਥੋੜ੍ਹਾ ਜਿਹਾ ਇੱਕ ਸਟੈਪ ਅੱਗੇ ਜਾਊਗਾ ਮਾਮਲਾ ਜੀ ਸੋ ਜਿੱਦਾਂ ਦਾ ਸ਼ਿਕਾਰੇ ਦਾ ਕਰੈਕਟਰ ਹੈ ਤੁਸੀਂ ਰੀਅਲ ਲਾਈਫ ਦੇ ਵਿੱਚ ਐਸਾ ਕੋਈ ਬੰਦੇ ਨੂੰ ਅੱਜ ਤੱਕ ਟੱਕਰੇ ਕੋਈ ਜਿਹਨੂੰ ਤੁਹਾਨੂੰ ਵੇਖ ਕੇ ਫੀਲ ਆਇਆ ਹੋਇਆ ਯਾਰ ਰਿਐਲਿਟੀ 'ਚ ਇਹ ਬੰਦਾ ਸ਼ਿਕਾਰੀ ਹੈ ਮੈਂ ਬੜੇ ਦੇਖੇ ਜੀ ਕਿਉਂਕਿ ਮੇਰਾ ਬਚਪਨ ਜੋ ਹੈ ਪਿੰਡਾਂ 'ਚ ਨਿਕਲਿਆ ਅਤੇ ਬਾਅਦ 'ਚ ਚਲੋ ਅਸੀਂ ਇੱਦਾਂ ਸ਼ਹਿਰਾਂ 'ਚ ਆ ਗਏ ਜਾਂ ਬੰਬੇ ਚਲਾ ਗਿਆ ਅਤੇ ਅਸੀਂ ਇੱਦਾਂ ਦੇ ਜਿਵੇਂ ਆਪਾਂ ਕਹਿੰਦੇ 10 ਨੰਬਰੀ ਬਦਮਾਸ਼ ਇੱਦਾਂ ਦੇ ਕਰੈਕਟਰ ਮੈਂ ਬਹੁਤ ਦੇਖੇ ਉਹਨਾਂ ਤੋਂ ਜਦੋਂ ਮੈਂ ਕੋਈ ਕਿਰਦਾਰ ਕਰਦਾ ਮੈਂ ਕੋਈ ਨਾ ਕੋਈ ਮੈਮਰੀ ਪੁਰਾਣੀ ਲੈ ਕੇ ਆਉਂਦਾ ਹੈ ਚਾਹੇ ਮੈਂ ਜੋਰਾ ਕੀਤੀ ਜਾਂ ਹੋਰ ਕੀਤੀ ਮੈਂ ਇੱਦਾਂ ਦੇ ਕਰੈਕਟਰ ਆਪਣੇ ਆਸ ਪਾਸ ਦੇਖੇ ਹੋਏ ਨੇ ਅਤੇ ਉਹਨਾਂ ਤੋਂ ਜੋ ਚੀਜ਼ਾਂ ਮੈਂ ਦੇਖੀਆਂ ਜਾਂ ਮੇਰੀ ਓਬਜ਼ਰਵੇਸ਼ਨ ਐਜ਼ ਏ ਐਕਟਰ ਉਹਨਾਂ ਨੂੰ ਮੈਂ ਆਪਣੇ ਆਪ 'ਚ ਲੈ ਕੇ ਆਉਂਦਾ ਫਿਰ ਮੈਂ ਉਹਨਾਂ ਨੂੰ ਪਲੇ ਕਰਦਾ ਕਰੈਕਟਰ 'ਚ ਬਾਅਦ ਬਟ ਐਸਾ ਕੋਈ ਪਰਟੀਕੁਲਰ ਕੋਈ ਵੀ ਕਰੈਕਟਰ ਹੋਵੇ ਕਿਉਂਕਿ ਆਪਾਂ ਛੋਟੇ ਹੁੰਦੇ ਨਾ ਬਹੁਤ ਸਾਰੀ ਚੀਜ਼ਾਂ ਦੇਖਦੇ ਹਾਂ ਬਟ ਸਟਿਲ ਆਪਣੇ ਮਾਇੰਡ ਦੇ ਵਿੱਚ ਇੱਕ ਬੰਦੇ ਦਾ ਕਰੈਕਟਰ ਰਹਿ ਜਾਂਦਾ ਐਸੀ ਕੋਈ ਪਰਟੀਕੁਲਰ ਚੀਜ਼ ਜੋ ਤੁਹਾਡੇ ਮਾਇੰਡ 'ਤੇ ਛੱਪੀ ਹੋਵੇ ਅਤੇ ਕੋਈ ਵੀ ਕਰੈਕਟਰ ਕਰਨ ਲੱਗੇ ਵੀ ਉਹ ਬੰਦੇ ਦਾ ਐਸਾ ਕੁਛ ਸੀਨ ਯਾਦ ਆਉਂਦਾ ਹੋਵੇ ਨਹੀਂ ਨਹੀਂ ਮੈਂ ਤਕਰੀਬਨ ਹਰ ਕਰੈਕਟਰ ਜਦੋਂ ਮੈਂ ਕੋਈ ਵੀ ਕਰਦਾ ਨਾ ਉਸ ਤੋਂ ਬਾਅਦ ਮੈਂ ਦੇਖਦਾ ਹਜੇ ਵੀ ਕੁਛ ਮੇਰੇ ਦਿਮਾਗ 'ਚ ਬਹੁਤ ਹੋਣਗੇ ਵੈਸੇ ਮੇਰਾ ਕੀ ਹੈ ਨਾ ਮੈਂ ਐਜ਼ ਏ ਐਕਟਰ ਮੈਂ ਓਬਜ਼ਰਵੇਸ਼ਨ ਜਿਹੜੀ ਹੈ ਨਾ ਮੇਰੀ ਅੱਛੀ ਹੈ ਉਹ ਹਮੇਸ਼ਾ ਕਰਦਾ ਰਹਿੰਦਾ ਕਿਤੇ ਚੱਲਦਾ ਹੋਵਾਂ ਮੈਂ ਕਿਤੇ ਗੱਡੀ ਠੀਕ ਕਰਾ ਰਿਹਾ ਉੱਥੇ ਦੂਜਾ ਗੱਡੀ ਵਾਲਾ ਆਇਆ ਦੇਖਿਆ ਚੱਲ ਕੇ ਆਉਂਦਾ ਯਾਰ ਇਹਦੀ ਚਾਲ ਕਿੱਦਾਂ ਦੀ ਹੈ ਮੈਂ ਉਹਦੀ ਚਾਲ ਨੋਟ ਕਰੂੰਗਾ ਹੋਰ ਕਿਤੇ ਨਾ ਕਿਤੇ ਛੇਪ ਦੂੰਗਾ ਫਿਰ ਆਪਣੇ ਕਿਸੇ ਕਰੈਕਟਰ 'ਚ ਲੈ ਆਊਂਗਾ ਇਹ ਮੁੱਛਾਂ ਨੇ ਇੱਦਾਂ ਕੀਤੀਆਂ ਲੋਕਾਂ ਨੇ ਇੱਦਾਂ ਕੀਤੀ ਹੋਏ ਕੱਪੜੇ ਨੇ ਇੱਦਾਂ ਦੇ ਪਾਏ ਹੋਏ ਨੇ ਜੈਕਟ ਪਾਈਏ ਕੁੜਤੇ ਪਜਾਮੇ ਉੱਪਰੋਂ ਇਹ ਸਾਡੀ ਜ਼ਿੰਦਗੀ ਦੇ ਆਸ ਪਾਸ ਹੈਗੇ ਨੇ ਔਰ ਮੈਂ ਇੱਦਾਂ ਦੇ ਬਹੁਤ ਸਾਰੇ ਕਰੈਕਟਰ ਆਪਣੇ ਅੰਦਰ ਜ਼ਿਹਨ 'ਚ ਰੱਖਦਾ ਕਿਉਂਕਿ ਮੈਨੂੰ ਪਤਾ ਨਹੀਂ ਕਦੋਂ ਕਦੋਂ ਜ਼ਰੂਰਤ ਪੈ ਦੇ ਉਹਦੀ ਇਹ ਆਪਣੀ ਜ਼ਿੰਦਗੀ 'ਚ ਮੇਰੇ ਬਹੁਤ ਕਰਦਾਰ ਇੱਦਾਂ ਦੇ ਜੀ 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 ਸੋ ਸਭ ਤੋਂ ਜ਼ਿਆਦਾ ਤੁਸੀਂ ਇਹ ਵੈਬ ਸੀਰੀਜ਼ ਦੇ ਵਿੱਚੋਂ ਕੀ ਓਬਜ਼ਰਵ ਕੀਤਾ ਹੈ ਕਿ ਕਿਹੜਾ ਕਰੈਕਟਰ ਮਤਲਬ ਐਸਾ ਹੈ ਇਹ ਸਾਰੀ ਵੈਬ ਸੀਰੀਜ਼ ਦੇ ਵਿੱਚ ਕਿਉਂਕਿ ਸਾਰੇ ਹੀ ਇੰਨੇ ਸਟਰੋਂਗ ਕਰੈਕਟਰ ਨੇ ਬਟ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੇ ਵਿੱਚੋਂ ਕਿਹੜਾ ਕਰੈਕਟਰ ਇੰਨਾ ਜ਼ਿਆਦਾ ਸਟਰੋਂਗ ਹੈ ਪਾਵਰਫੁਲ ਇੰਪੈਕਟ ਹੈ ਕਿ ਜਿਹਨੂੰ ਸਕਰੀਨ 'ਤੇ ਤੁਹਾਨੂੰ ਖੁਦ ਨੂੰ ਫੀਲ ਹੋਇਆ ਹੋਵੇ ਕਿਉਂਕਿ ਕੰਪਲੀਟ ਹੋਣ ਤੋਂ ਬਾਅਦ ਖੁਦ ਦਾ ਹੀ ਪ੍ਰੋਜੈਕਟ ਦੇਖਣ ਦਾ ਇੱਕ ਵੱਖਰਾ ਐਕਸਪੀਰੀਅੰਸ ਹੁੰਦਾ ਕਿ ਯਾਰ ਇਹ ਬਹੁਤ ਦਮਦਾਰ ਲੱਗ ਰਿਹਾ ਵੈਸੇ ਤਾਂ ਸਾਰੇ ਕਰੈਕਟਰ ਬਹੁਤ ਦਮਦਾਰ ਨੇ ਉਹ ਨਵੇਂ ਦੋ ਕਰੈਕਟਰ ਜਿਵੇਂ ਹੌਬੀ ਬਾਈ ਆਇਆ ਇਹ 'ਚ ਹੈ ਨਾ ਕਿਉਂਕਿ ਮੈਂ ਉਸ ਜੋਨਰ ਦੇ ਵਿੱਚ ਮੇਰਾ ਬਹੁਤ ਜਿਹਨੂੰ ਕਹੋ ਨਾ ਕਿ ਨਾਂ ਹੈਗਾ ਨੈਗੇਟਿਵ ਦੇ ਵਿੱਚ ਅਤੇ ਜੇ ਮੈਂ ਇੱਧਰ ਨਾ ਕਰ ਰਿਹਾ ਹੁੰਦਾ ਪੋਜ਼ੀਟਿਵ ਡੈਫੀਨੇਟਲੀ ਮੈਂ ਹੀ ਕਰਦਾ ਉਹ ਨੈਗੇਟਿਵ ਵਾਲਾ ਕਰੈਕਟਰ ਹੌਬੀ ਬਾਈ ਦਾ ਜਿਵੇਂ ਕਰੈਕਟਰ ਹੈ ਮੈਨੂੰ ਲੱਗ ਰਿਹਾ ਕਿ ਹਾਂ ਯਾਰ ਮਜ਼ਾ ਆ ਰਿਹਾ ਤੁਸੀਂ ਲੈ ਕੇ ਐਜ਼ ਏ ਵਿਲਨ ਲੈ ਕੇ ਅਤੇ ਮੈਂ ਕਿਹਾ ਅਗਰ ਮੈਂ ਉਹ ਨਹੀਂ ਕਰ ਰਿਹਾ ਤਾਂ ਮੈਂ ਕਹਿੰਦਾ ਯਾਰ ਆਹ ਮੈਂ ਕਰੂੰਗਾ ਜੀ ਬਿਲਕੁਲ ਸੋ 13 ਤਰੀਕ ਨੂੰ ਆ ਰਹੀ ਹੈ ਵੈਬ ਸੀਰੀਜ਼ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਬਸ ਇਹੀ ਕਹਿਣਾ ਚਾਹੂੰਗਾ ਜੀ ਦੇਖੋ ਨਵੇਂ ਸਾਲ 'ਚ ਇੱਕ ਨਵਾਂ ਕੰਮ ਵਧੀਆ ਐਂਟਰਟੇਨਿੰਗ ਹੈ ਸਾਰਾ ਵਧੀਆ
ਕਿਉਂਕਿ ਪੰਜਾਬੀ ਸਿਨੇਮਾ ਦਾ ਇੱਕ OTT ਹੈਗਾ ਇਹ, ਹੈ ਨਾ, ਅਤੇ ਜਿੰਨਾ ਆਪਾਂ ਇਹਨਾਂ ਨੂੰ ਪੁਸ਼ ਕਰਾਂਗੇ ਨਾਲ, ਉਨੀਆਂ ਫਿਰ ਚੰਗੇ ਚੰਗੇ ਪ੍ਰੋਜੈਕਟ ਤੁਹਾਡੇ ਤੋਂ ਅੱਗੇ ਲੈ ਕੇ ਆਉਣਗੇ ਜੀ। ਸੋ ਥੈਂਕ ਯੂ ਸੋ ਮੱਚ, ਐਂਡ ਉਮੀਦ ਕਰਦੇ ਹਾਂ ਵੈਬ ਸੀਰੀਜ਼ ਪਿਛਲੀ ਵੈਬ ਸੀਰੀਜ਼ ਵਾਂਗੂ ਚੜ੍ਹਦੀ ਕਲਾ 'ਚ ਰਹੇ ਅਤੇ ਤੁਹਾਨੂੰ ਵੀ ਵਧੀਆ ਰਿਸਪੋਂਸ ਮਿਲੇ ਐਂਡ ਸਾਨੂੰ ਵੀ ਮਜ਼ਾ ਆਵੇ ਦੇਖਣ ਦਾ। ਥੈਂਕ ਯੂ ਜੀ, ਥੈਂਕ ਯੂ, ਨਹੀਂ ਵਾਕਈ ਮਜ਼ਾ ਆਊਗਾ ਸਾਰਿਆਂ ਨੂੰ ਦੇਖਣ 'ਤੇ। ਸਤਿ ਸ਼੍ਰੀ ਅਕਾਲ ਜੀ, ਆਹ ਦੇਖੋ ਗੱਭਰੂ ਟੀ ਵੀ ਦੇਖਣ ਵਾਲੇ ਜਿੰਨੇ ਵੀ ਦਰਸ਼ਕ ਹੈ ਉਹਨਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਅਤੇ ਇਸ ਨਵੇਂ ਚਾਲ ਸਾਡੀ ਵੈਬ ਸੀਰੀ ਵੀ ਆ ਰਹੀ ਹੈ ਸ਼ਿਕਾਰੀ 2, ਉਹ ਵੀ ਜ਼ਰੂਰ ਦੇਖਿਓ ਅਤੇ ਗੱਭਰੂ ਚੈਨਲ ਦੇਖਦੇ ਰਹੋ। ਥੈਂਕ ਯੂ।